अस्सलाम वालेकुम दोस्तों, मलिक अजमल आपकी खिदमत में हाजिर है एक बार फिर नए प्रोजेक्ट के साथ। हम लोग हैं, ये हमारे दोस्त भी आए, हमसाये भी आए, इन्होंने कद्दू के ये सब जो प्लांट्स है ना, ये मतलब है जितना भी ये चोपे दिए ना कद्दू के, ये आपको नज़र आ रहे होंगे और ये कटे हुए भी नज़र आ रहे होंगे दो दिन से, इधर से ही काट दिए इन्होंने। किस लिए काटे? इस साइड पर आपको नज़र आ रहे होंगे, ये देखें जी, ये सब इनकी बेलें थी तकरीबन 10-10 फुट के करीब, ये ऊपर चढ़ गई थी 10-10 फुट के करीब, लेकिन इन पे फल नहीं आ रहा था। ये देखें बिल्कुल, इन्होंने फ्लावर्स भी लिए हुए थे, इनके फूल भी थे, सब कुछ था, लेकिन इन पे फल नहीं आ रहा था। इसकी वजह क्या थी कि इनके फल क्यों नहीं आ रहा था? इनको हम लोगों ने ऊपर से, जैसे लोग करते हैं ना, मतलब इधर से इसको 1GB किया हमने, 1G मतलब 1 जनरेशन। उसके बाद हम लोगों ने इसको नीचे से इधर से काटा 2 जनरेशन तक, लेकिन फिर भी इस पे फल नहीं आए। और फिर हमने इस इनके साथ एक एक्सपेरिमेंट किया है इस चीज का, ये देखें जी, नीचे बैठ जाए थोड़ा सा दिखाएं, इधर से काटा है हम लोगों ने, ये बेलें बिल्कुल हमारी जो है ना, ये वाली, इनको हमने कट ऑफ कर दिया है बिल्कुल टोटली इधर से। अब अल्हम्दुलिल्लाह इन पे थोड़े थोड़े फ्लावर्स, पीछे हो जाए थोड़ा सा, दिखाते हैं आप लोगों को इन पे फ्लावर्स, सच्चे फ्लावर्स जो बिल्कुल, दिखाएं थोड़ा सा आगे आगे, ये देखें जी, अब इन पे फ्लावर्स भी और इन पे कद्दू भी छोटे छोटे लगना शुरू हो गए हैं अल्हम्दुलिल्लाह। ये देखें जी, काफ़ी लोग तंज भी कर रहे थे, बोल भी रहे थे कि यार आपको ऐसा नहीं करना चाहिए था, लेकिन ऐसा करना चाहिए था क्योंकि इनकी बेलें बहुत ज़्यादा बड़ी हो गई थी, जिसकी वजह से हमने इनको 4G क्या, हमने इनको 10G कर दिया है। थोड़ा सा पीछे हो जाए, ये देखें जी, अब इन पे फल आना शुरू हो गए हैं, इधर थोड़ा सा क्लोज दिखाएं, ये देखें जी, इन पे अब आना फल आना शुरू हो गए अल्हम्दुलिल्लाह। और इस साइड पे जो है ना, अपना तूरी के भी घिया तूरी लगी हुई है, और जब से कटिंग की है उसके 2-3 दिन बाद इन पे फल आना शुरू हो गए हैं। काफ़ी दोस्तों की मतलब यही सवालात होते थे कि भाईजान हमारी जो सब्जियां हैं ना वो फल नहीं दे रही, बिल्कुल ऐसे ही बढ़ती जा रही हैं। तो आप कोशिश करें, अगर आपका प्लांट, आपका पौधा या आपकी बेल जो है ना तकरीबन 5 या 6 फुट, 4-5-6 फुट से ऊपर ना जाए, फिर आप उसको 1G लाजमी करें इस साइड से। आपकी अगर बेल 5 फुट से बढ़ गई है ना, तो फिर इधर से आप उसको काट सकते हैं, फिर आपके नए मतलब जो बेलें हैं ना पीछे से निकलेंगी और आपके फल फूल भी ज़बरदस्त किस्म के आएंगे। तो कोशिश करें आप लोग ऐसा करें कि मतलब घर में किचन गार्डनिंग करें, साफ सुथरी सब्जी खाएँ, दोस्तों को भी खिलाएं और सेहतमंद भी रहें। क्योंकि देखें जी, छोटा सा एरिया है, बिल्कुल छोटा सा एरिया, कितनी चीज़ें इधर लगाई हुई हैं, इस पे आम भी हैं, ये देखें कुछ पौधे आमों के लगे हुए हैं, या तूरी भी लगी हुई है। तो कोशिश करें इंशाल्लाह अपने घर में किचन गार्डनिंग करें और सेहतमंद रहें। पाकिस्तान अल्हम्दुलिल्लाह, ये देखें जी, घिया तूरी भाई की अभी जो है ना नई नई शुरू हो गई है अल्हम्दुलिल्लाह। ये देखें जी, ज़बरदस्त किस्म के अभी घिया तूरी लगना शुरू, टूट भी गई है कोई मसला नहीं, और बहुत ज़बरदस्त किस्म की लगी हुई है। अच्छा यार सोना सही, आ तक तू तस्वीर है, मैं कोई रस कट्टियाँ क्यों ही नहीं कट्टियाँ फल लान जाने पे सर जी। अच्छा तो फल दी वजह को और नहीं होती है, तो ये वजह को काट के वाला सही वाला लोग। अच्छा होन तो आगो लग दे के इंशाल्लाह फल फुल चैसा, फल चैसी फल चैन ही पई है, लेकिन त्रीज ने मरे कट्टे फल चैन भी फल जबरदस्त चैन ही पई, अल्लाह देखो हमना जबरदस्त। अच्छा इंशाल्लाह ई पास आवे थोड़ा जारी को। अच्छा कद्दू जेड़े काट लीते हुए इंशाल्लाह फल चने पन थोड़ा बह के दिखवा, बह के देखो ये फल चने पन होने लूजी ने मारे कटाई की। अच्छा हाइब्रिड है, हाइब्रिड बीज की थे। अच्छा हाइब्रिड बीज रहा है तुसा ते सर, ए कितने दा मिला है? ये मिले 2500 मिले, 100 ग्राम ना पैकेट ही रहा थे, लेकिन पहले सही नहीं निजाम बने ना काट दीते। अच्छा लेकिन कटने की वजह को होने बावजूद त्रीज ने मारे कटे थे, होने फल चल चाहना पाए को दो भी शुक्रिया ना पाए, काली खाद खाद लेने पाए। ठीक है अल्लाह दे हुक्म वाले फिट थे इंशाल्लाह। अच्छा ए हजूर तो तेरा अपना सर्कल बेहतरीन चल से, शादी तो कहनी ना तुम्हारी, आली आली जवान सारा सलमान भाई ना है, सलमान भाई शादी शुदा कहनी हाली कल है ना। अल्हम्दुलिल्लाह देखो ये पास सारी सब्जी लाई पैन, ये उत्ते भी ये नेट वगैरह लाई खड़े, नेट दे उत्ते सारी सब्जी अल्हम्दुलिल्लाह। तो वो दिन सारा सर्कल इन्हीं दे विचों ही चल सकते, डेली दी बुनियाद ते 1000 रुपए, अगर 700-800 रुपए 1000 रुपए आवन तो ठीक नहीं सही। अच्छा इंशाल्लाह तुसा ही को 4G नहीं कीता, 2G 3G नहीं कीता, तुसा ही को 10G कर दिते, मोंड दे नाल नाल करके काट दिते ने, ये तो नजर आंदे पसंद कद्दू मोंड दे नाल नाल करके कटे ने, हुण अल्हम्दुलिल्लाह फल चावन शुरू थी गए। तो कोशिश करो अगर ज्यादा बेलां लंबिया थी वंजन तो अगो तुसा बिल्कुल फ्रंट तो कट सकदे वे इंशाल्लाह, तुम्हारी मेहरबानी से।
ਤੇ ਅੱਲਾ ਤੋਕ ਦੇ ਰਹੇ ਸੀ। ਅਸਲਾਮ ਅਲੈਕੁਮ ਸੋਹਣਾ ਸਾਈਂ, ਇੱਕ ਨਵੇਂ ਪ੍ਰੋਜੈਕਟ ਦੇ ਉੱਤੇ, ਇੱਕ ਨਵੇਂ ਫਿਸ਼ ਫਾਰਮ ਦੇ ਉੱਤੇ ਅਸਾਂ ਕੋਸ਼ਿਸ਼ ਕਰਨ ਦੇ ਵਧੇ ਇਨਸ਼ਾਅੱਲਾ। ਫਿਸ਼ ਫਾਰਮ ਦੇ ਜਿਤਨਾ ਹੀ ਬੈਡਜ਼ ਹਨ ਇਨਸ਼ਾਅੱਲਾ ਉਹ ਆਬਾਦ ਹੋਣ, ਉਹ ਵੀਰਾਨ ਨਾ ਹੋਵਣ, ਤਾਂ ਇਨਸ਼ਾਅੱਲਾ ਸਾਰੀ ਐਡਵਾਈਸ ਅਤੇ ਸਾਰੇ ਕੋਸ਼ਿਸ਼ ਦੇ ਨਾਲ, ਸਾਰੀ ਸਟਰਗਲ ਦੇ ਨਾਲ, ਤਾਂ ਸਾਰੇ ਯਾਰ ਦੋਸਤ ਬਿਲਕੁਲ ਆਪਣੇ ਬੈਡਸ ਕੋਲ ਬਿਹਤਰੀਨ ਕਿਸਮ ਦਾ ਗ੍ਰੀਨ ਗਿਣ ਕੇ ਆ ਗਏ, ਉਨ੍ਹਾਂ ਕੋ ਸਬਜ਼ੀਆਤ ਦੇ ਨਾਲ ਅਤੇ ਉਨ੍ਹਾਂ ਕੋ ਮੈਂਗੋਜ਼ ਦੇ ਨਾਲ। ਤਾਂ ਇਹ ਦੇਖੋ ਤੁਸੀਂ, ਇਹ ਤੁਹਾਨੂੰ ਨਜ਼ਰ ਆਉਣਾ ਪਿਆ ਹੋ ਸੀ ਕਿ ਇਹ ਘੀਆ ਤੂਰੀ ਲੱਗੀ ਪਈ ਹੈ, ਈ ਪਾਸੇ ਮਿਰਚ ਲੱਗੀ ਪਈ ਹੈ, ਉਹੀ ਕਿਆਰੀ ਦੇ ਨਾਲ ਇਹ ਤੁਹਾਨੂੰ ਨਜ਼ਰ ਆਉਂਦਾ ਪਿਆ ਹੋ ਸੀ ਭਿੰਡੀ ਲੱਗੀ ਪਈ। ਅਲਹਮਦੁਲਿਲਾ ਦੋਸਤ ਅਰਨਿੰਗ ਵੀ ਕਰਨ ਦੇ ਪੈਣ, ਮਿਰਚਾਂ ਤੁਹਾਨੂੰ ਨਜ਼ਰ ਆਉਂਦੀਆਂ ਪਿਆ, ਉਸ ਲਾਲ ਕਿਸਮ ਦੀਆਂ ਮਿਰਚਾਂ ਲੱਗੀਆਂ ਪੈਣ ਇਹ ਟੋਟਲੀ, ਅਤੇ ਨਾਲ ਹੀ ਇਹ ਘੀਆ ਤੂਰੀ ਲੱਗੀ ਪਈ ਹੈ। ਘੀਆ ਤੂਰੀ ਦੇ ਨਾਲ ਨਾਲ ਇਹ ਤੁਹਾਨੂੰ ਮੈਂਗੋ ਨਜ਼ਰ ਆਉਂਦੇ ਪਿਆ ਉਸ, ਇਹ ਮੈਂਗੋ ਰਿਸਦਾ ਪੈਣਾ ਸਰ, ਮਾਸ਼ਾ ਅੱਲਾ ਇਤਨਾ ਜ਼ਬਰਦਸਤ ਕਿਸਮ ਦੇ ਮੈਂਗੋਜ਼ ਸ਼ਾਨ ਆਪਣਾ ਸੋਰੀ ਅਨਵਰ ਲਟੋਰ ਇਤਨਾ ਸੋਹਣਾ ਥੀ ਆਖੜੇ। ਤਾਂ ਕੋਸ਼ਿਸ਼ ਉਹ ਭਾਈ ਦੀ ਹੈ, ਉਸਤਾਦ ਰਮਜ਼ਾਨ ਦੀ ਹੈ ਕਿ ਅਲਹਮਦੁਲਿਲਾ ਆਪਣੇ ਫਿਸ਼ ਫਾਰਮ ਦੇ ਕਿਨਾਰੇ ਕੋ ਆਬਾਦ ਕੀਤੀ ਪੈਣ, ਸਾਰੇ ਆਪਣੇ ਇਲਾਕੇ ਦੀ ਐਟਮੋਸਫੇਅਰ ਕੋ ਆਕਸੀਜਨ ਇਤਨਾ ਮੁਹੱਈਆ ਕੀਤੀ ਪੈਣ, ਇਤਨਾ ਬਾਗਾਤ ਲਈ ਖੜਨ, ਤਾਂ ਉਨ੍ਹੇ ਦੀ ਅਰਨਿੰਗ ਦਾ ਨਿਜ਼ਾਮ ਵੀ ਬਣਿਆ ਖੜੇ, ਬਿਲਕੁਲ ਜ਼ਬਰਦਸਤ ਕਿਸਮ ਦਾ ਅਰਨ ਵੀ ਕਰਨੇ ਪੈਣ ਇਹ ਤੁਹਾਨੂੰ ਨਜ਼ਰ ਆਉਂਦਾ ਪਿਆ ਸੀ। ਉਹਨਾਂ ਦੀਆਂ ਮਿਰਚਾਂ ਬਿਲਕੁਲ ਤਿਆਰ ਹਨ, ਇਹ ਮਿਰਚ ਨਜ਼ਰ ਆਉਂਦੀ ਪਈ, ਅਤੇ ਨਾਲ ਹੀ ਤੁਹਾਨੂੰ ਇਹ ਭਿੰਡੀ ਨਜ਼ਰ ਆਉਂਦੀ ਪਈ, ਇਹ ਨਜ਼ਰ ਆਉਂਦੀ ਪਈ ਸੀ। ਇਹ ਅਲਹਮਦੁਲਿਲਾ ਭਿੰਡੀ ਵੀ ਲੱਗੀ ਪਈ ਹੈ ਜ਼ਬਰਦਸਤ ਕਿਸਮ ਦੀ, ਇਹ ਕਿਆ ਬਾਤ ਹੈ, ਭਿੰਡੀ ਬਿਲਕੁਲ ਤਿਆਰ ਹੈ, ਮਿਰਚ ਵੀ ਤਿਆਰ ਹੈ, ਇਹ ਨਜ਼ਰ ਆਉਂਦੀ ਪਈ, ਅਤੇ ਨਾਲ ਹੀ ਉਹੀ ਕਿਆਰੀ ਦੇ ਵਿੱਚ ਇਹ ਤੁਹਾਨੂੰ ਨਜ਼ਰ ਆਉਂਦੀ ਪਈ ਸੀ। ਨੰਬਰ ਇੱਕ ਕਿਆਰੀ, ਨੰਬਰ ਦੋ ਕਿਆਰੀ, ਇਹ ਵਾਲੀ ਨੰਬਰ ਦੋ ਕਿਆਰੀ, ਉਹੀ ਦੇ ਕਿਨਾਰੇ ਦੇ ਉੱਤੇ ਭਿੰਡੀ ਹੈ, ਉਹੀ ਦੇ ਸੈਂਟਰ ਦੇ ਵਿੱਚ ਇਹ ਮਿਰਚ ਹੈ, ਉਹੀ ਦੇ ਈ ਕਿਨਾਰੇ ਦੇ ਉੱਤੇ ਇਹ ਤੁਹਾਨੂੰ ਨਜ਼ਰ ਆਉਂਦੀ ਪਈ ਸੀ ਤੂਰੀ, ਅਤੇ ਸੈਂਟਰ ਦੇ ਵਿੱਚ ਤੁਹਾਨੂੰ ਸੋਹਣਾ ਸੀ ਇਹ ਨਜ਼ਰ ਆਉਂਦਾ ਪਿਆ ਸੀ ਸਾਰਾ ਬਾਗ ਅੰਬ, ਈ ਪਾਸੇ ਵੀ ਦੇਖ ਗਿਨੋ ਇਹ ਮਾਸ਼ਾ ਅੱਲਾ ਟੋਟਲੀ, ਈ ਪਾਸੇ ਇਹ ਨਜ਼ਰ ਆਉਂਦਾ ਪਿਆ ਸੀ ਤੁਹਾਨੂੰ ਫਿਸ਼ ਫਾਰਮ, ਅਤੇ ਨਾਲ ਹੀ ਸਾਰਾ ਉਹਦੇ ਬੈੱਡ ਦੇ ਉੱਤੇ ਗਰੀਨਰੀ ਹੀ ਗਰੀਨਰੀ। ਅਗਤੇ ਤੁਹਾਨੂੰ ਰਿਖਵੈਂਦੇ ਹਾਂ ਕਿ ਉਸਤਾਦ ਰਮਜ਼ਾਨ ਫਰੂਟਸ ਕਿਹੜੇ ਲਈ ਪੈਣ, ਇਹ ਹੈ ਉਸਤਾਦ ਰਮਜ਼ਾਨ ਦਾ ਲਹੂਤੀਆ ਬੂਟਾ, ਮਾਸ਼ਾ ਅੱਲਾ ਬਹੁਤ ਸੋਹਣਾ ਫੱਲਿਆ ਪਏ, ਢੇਰ ਸਾਰਾ ਫਲ ਚਾਤੀ ਪਏ, ਬਹੁਤ ਹੀ ਪਿਆਰਾ ਸਾਹਮਣੇ ਹੈ ਸ਼ਾਨ ਏ ਖੁਦਾ, ਇਹ ਤੁਹਾਨੂੰ ਨਜ਼ਰ ਆਉਂਦਾ ਪਿਆ ਸੀ। ਫੁੱਲ ਬੂਟਿਆਂ ਇਵੇਂ ਲਈ ਪੈਣ, ਉਹਨਾਂ ਕੋਲ ਬੜੀ ਮੁਹੱਬਤ ਹੁੰਦੀ, ਹਾਲੀ ਤੱਕ ਵੀ ਹਰਾ ਧਨੀਆ ਉਸਤਾਦ ਰਮਜ਼ਾਨ ਦਾ ਤਿਆਰ ਹੈ ਅਲਹਮਦੁਲਿਲਾ। ਇਹ ਦੇਖੋ ਆ ਗਿਆ ਉਹਨਾਂ ਦੇ ਟੇਰੇ 'ਤੇ ਇੱਕ ਵਾਰੀ ਭਲਾ, ਤਾਂ ਉਹਨਾਂ ਦੇ ਫਰੂਟਸ ਤੁਹਾਨੂੰ ਲਿਖੇ ਨੇ, ਇਹ ਹਨ ਉਸਤਾਦ ਰਮਜ਼ਾਨ ਦੇ ਅਨਾਰ, ਮਾਸ਼ਾ ਅੱਲਾ ਤੁਹਾਨੂੰ ਨਜ਼ਰ ਵੀ ਆਉਂਦੇ ਪਏ ਉਸ, ਬਹੁਤ ਹੀ ਪਿਆਰੇ ਗੁੱਛੇ ਲੱਗੇ ਪਏ, ਬਿਲਕੁਲ ਰੈੱਡ ਲਾਲਮ ਲਾਲ ਉੱਤੇ ਵੀ ਨਜ਼ਰ ਆਉਂਦੇ ਪਏ ਸਨ। ਤਾਂ ਇਹ ਉਸਤਾਦ ਰਮਜ਼ਾਨ ਇਹਨਾਂ ਦੇ ਬਗੈਰ ਰਹਿ ਨਹੀਂ ਸਕਦਾ, ਬਿਲਕੁਲ ਉਹ ਜ਼ਬਰਦਸਤ ਕਿਸਮ ਦੇ ਪਹਿਲਵਾਨ ਵੀ ਹਨ, ਤਾਂ ਉਹ ਫਰੂਟਸ ਯੂਜ਼ ਲਾਜ਼ਮੀ ਕਰਨ। ਇਹ ਠੀਕ ਗਿਆ ਸਾਡਾ ਅਨਾਰ, ਅਤੇ ਉਹ ਪਾਸੇ ਇਹ ਤੁਹਾਨੂੰ ਨਜ਼ਰ ਆਉਂਦਾ ਪਿਆ ਸੀ ਲੀਮੋ, ਈ ਮੌਸਮ ਦੇ ਵਿੱਚ ਵੀ ਉਸਤਾਦ ਰਮਜ਼ਾਨ ਦੇ ਲੀਮੋ ਤੁਹਾਨੂੰ ਇਸਦੇ ਇਹ ਨਜ਼ਰ ਆਉਂਦੇ ਪਏ ਉਸਨ ਕਿ ਕਿਤਨਾ ਫਲ ਚਾਤੀ ਪਾ। ਅਤੇ ਸੁਣ ਸਹੀ ਈ ਪਾਸੇ ਹੈ ਕਿਨੂੰ ਜੇ ਕੋਈ ਸਾਦ ਹੈ ਔਰੇਂਜ, ਮਾਸ਼ਾ ਅੱਲਾ ਫੁੱਲ ਬੱਟਾ ਫੁੱਲ ਅਰੂਜ 'ਤੇ ਹਨ, ਫਲ ਚਾਤੀ ਖੜਾ ਬਹੁਤ ਹੀ ਬਿਹਤਰੀਨ ਅਤੇ ਜ਼ਬਰਦਸਤ ਕਿਸਮ ਦਾ। ਸੋਲਰ ਸਿਸਟਮ ਲਾਇਆ ਹੋਇਆ ਉਹਨੇ, ਸੋਲਰ ਸਿਸਟਮ ਦਾ ਲਾਉਣ ਦਾ ਮਕਸਦ ਇਹਨੇ ਕੋ ਐਰੀਗੇਟ ਕਰਨਾ ਹੈ, ਇਹਨੇ ਕੋ ਬਾਰ ਬਾਰ ਪਾਣੀ ਦੇਵਣਾ। ਦੇਖੋ ਇਹ ਲੀਮੂ ਵੀ ਜ਼ਬਰਦਸਤ ਕਿਸਮ ਦੇ ਲੱਗੇ ਖੜਨ, ਅਲਹਮਦੁਲਿਲਾ ਇਤਨਾ ਸੋਹਣੇ, ਬਹੁਤ ਹੀ ਪਿਆਰੇ। ਸੁਣੋ ਸੀ ਬਾਰ ਬਾਰ ਇਹ ਸਾਡਾ ਪੈਗਾਮ ਤੁਹਾਡੇ ਤੱਕ ਹੈ ਕਿ ਇਨਸ਼ਾਅੱਲਾ ਜਿੱਥਾਂ ਵੀ ਜਿਹੜੇ ਦੋਸਤ ਦੀ ਜ਼ਮੀਨ ਹੈ, ਜ਼ਮੀਨ ਥੋੜ੍ਹੀ ਜਿਹੀ ਵਾਫਰ ਪਈ ਹੈ, ਥੋੜ੍ਹੀ ਜਿਹੀ ਬੱਚੀ ਪਈ ਹੈ, ਕਈ ਚੀਜ਼ ਕੋਲੋਂ ਮੈਂ ਵਿਰਾਨ ਨਾ ਰੱਖੋ, ਖੁਦਾ ਦੇ ਵਾਸਤੇ ਉਹਨੂੰ ਤਾਂ ਕੋਈ ਨਾ ਕੋਈ ਪਲਾਂਟਸ ਲਾਓ, ਕੋਈ ਨਾ ਕੋਈ ਬੂਟਾ ਲਾਓ, ਕੋਈ ਨਾ ਕੋਈ ਸਬਜ਼ੀ ਲਾਓ ਉਹਦੇ ਵਿੱਚ, ਤਾਂ ਇਨਸ਼ਾਅੱਲਾ ਤੁਹਾਨੂੰ ਇਤਨਾ ਮਜ਼ਾ ਸੀ ਇਹ ਕੰਮ ਕਰਦੇ ਹੋਏ। ਇੱਕ ਤਾਂ ਤੁਹਾਡੀ ਸਿਹਤ ਬਣ ਸੀ,
ਬਿਲਕੁਲ ਲਾਲਮ ਲਾਲ ਰਸ ਹੋ, ਸੋਹਣੇ ਰਸ ਹੋ, ਫਰੈਸ਼ ਰਸ ਹੋ, ਬਿਮਾਰ ਨਾ ਥੀਸੋ ਕਦੇ, ਤਾਂ ਤੁਸੀਂ ਆਪਣੇ ਇੱਕ ਮੁਸ਼ਕਿਲ ਦੇ ਵਿੱਚ ਉਸ ਆਪਣੀ ਇੱਕ ਹਾਬੀ ਦੇ ਵਿੱਚ ਉਸ ਜਿਹਦੇ ਵਿੱਚ ਤੁਸੀਂ ਖੁਸ਼ ਰਸੋ ਇਨਸ਼ਾਅੱਲਾ, ਤਾਂ ਇਹ ਖੁਸ਼ ਰਹਿਣਾ ਚਾਹੀਦਾ, ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਨਸ਼ਾਅੱਲਾ ਬੰਦਾ ਆਪਣੇ ਮੁਸ਼ਕਿਲ ਦੇ ਵਿੱਚ ਹੋਵੇ, ਲਾਜ਼ਮੀ ਹੋਵੇ। ਖਜੂਰਾਂ ਵੀ ਹਨ, ਇਹ ਈ ਪਾਸੇ ਤੋਂ ਗੁਜਲ ਕੇ ਫਲ ਲਿਖਵੇਂ ਦੇ ਖਜੂਰਾਂ ਚਾਹਤੀ ਪੈ, ਇਹ ਤੋਂ ਨਜ਼ਰ ਆਉਂਦੇ ਪੋਸ਼ਣ ਸੀ। ਇਹ ਦੇਖੋ ਕਿਤਨਾ ਗੋਸ਼ੇ ਲੜਕੇ ਖੜਨ ਫਲਾਂ ਦੇ, ਇਹ ਜ਼ਬਰਦਸਤ ਕਿਸਮ ਦੇ ਗੋਸ਼ੇ ਲੜਕੇ ਖੜਨ ਫਲ ਚਾਹਤੀ ਪੈ। ਅੱਛਾ, ਨਾਲ ਹੈ ਮਿੱਠਾ, ਇਹ ਹੈ ਮਿੱਠਾ, ਬਹੁਤ ਹੀ ਪਿਆਰਾ ਅਤੇ ਸੋਹਣਾ ਮਿੱਠਾ ਵੀ ਲੱਗਾ ਖੜੇ। ਈ ਪਾਸੇ ਵੀ ਟੋਟਲ ਸਬਜ਼ੀਆਂ ਹਨ, ਟੋਟਲ ਕੋਈ ਬੈੱਡ ਦੀ ਇੱਕ ਜਗ੍ਹਾ ਇੱਕ ਇੰਚ ਖਾਲੀ ਕਹਿ ਨਹੀਂ, ਅਲਹਮਦੁਲਿਲਾ ਬਹੁਤ ਜ਼ਿਆਦਾ ਪੈਸੇ ਕਮਾਉਂਦੇ ਪੈਣ। ਤਾਂ ਸਾਰਾ ਤਾਂ ਹਰ ਦੋਸਤ ਕੋਈ ਉਹ ਮਸ਼ਵਰਾ ਹੈ ਜਾਂ ਐਡਵਾਈਜ਼ ਹੈ ਕਿ ਇਨਸ਼ਾਅੱਲਾ ਕੋਈ ਜਗ੍ਹਾ ਆਪਣੀ ਖਾਲੀ ਨਾ ਰੱਖੋ, ਕੋਈ ਜਗ੍ਹਾ ਆਪਣੀ ਵੀਰਾਨ ਨਾ ਰੱਖੋ, ਉਹਦੇ ਵਿੱਚ ਪੌਦਾ ਲਾਜ਼ਮੀ ਲਾਓ, ਉਹਦੇ ਵਿੱਚ ਸਭ ਸ਼ੈ ਲਾਓ। ਇਨਸ਼ਾਅੱਲਾ ਤੁਹਾਡੀ ਅਰਨਿੰਗ ਦਾ ਜ਼ਰੀਆ ਬਣ ਸੀ, ਆਖਰਤ ਦਾ ਵੀ ਜ਼ਰੀਆ ਬਣ ਸੀ, ਸਦਕਾ ਜਾ ਰਹੀ ਹੈ, ਕਿਉਂਕਿ ਇਹਦੇ ਕੋਲ ਨਜ਼ਰ ਆਉਂਦੇ ਪੋਸ ਇਹ ਟਮਾਟਰ ਜੋ ਹਨ ਜਿਵੇਂ ਲਾਲਮ ਲਾਲ ਹੈ, ਬਿਹਤਰੀਨ ਕਿਸਮ ਦੇ, ਬਹੁਤ ਹੀ ਪਿਆਰੇ। ਤਾਂ ਇਨਸ਼ਾਅੱਲਾ ਦੁਨੀਆ ਵੀ ਬਣ ਸੀ, ਆਖਰਤ ਵੀ ਬਣ ਸੀ। ਕੋਸ਼ਿਸ਼ ਕਰੋ ਈ ਪਾਸੇ ਆਓ, ਜਿਤਨਾ ਵੀ ਲੈਂਡਲਾਰਡ ਲੋਕ ਹਨ ਇਨਸ਼ਾਅੱਲਾ ਉਹ ਇਹੋ ਕੰਮ ਕਰਨ, ਆਪਣੇ ਜ਼ਮੀਨਾਂ ਕੋ ਆਬਾਦ ਕਰਨ ਅਤੇ ਫਲਦਾਰ ਫੁੱਲਦਾਰ ਆਪਣੇ ਪੌਦੇ ਲਾਵਣ, ਵੈਜੀਟੇਬਲਸ ਲਾਵਣ, ਅਤੇ ਖਾਸ ਕਰ ਤੁਸੀਂ ਪਿਓਰ ਵੈਜੀਟੇਰੀਅਨ ਬਣ ਵਜੋ। ਵੈਜੀਟੇਰੀਅਨ ਲੋਕਾਂ ਦਾ ਬਿਮਾਰੀ ਉਹਨਾਂ ਦੇ ਨੇੜੇ ਵੀ ਨਹੀਂ ਆਉਂਦੀ, ਜਿਹੜੇ ਗੋਸ਼ਤਖੋਰ ਲੋਕ ਹਨ ਉਹਨਾਂ ਕੋ ਬਿਮਾਰੀ ਗੁਲੈਂਦੀ ਹੈ, ਉਹਦੇ ਨਾਲ ਬੀ ਪੀ ਹਾਈ ਥੀ ਜਾਂਦੇ, ਉਹਦੇ ਨਾਲ ਪਤਾ ਨਹੀਂ ਕਿਆ ਕਿਆ ਥੀ ਜਾਂਦੇ। ਇਹਦੇ ਕੋ ਅਨਾਰ ਮਾਸ਼ਾਅੱਲਾ ਕਿਤਨਾ ਸੋਹਣਾ, ਬੀ ਪੀ ਹਾਈ ਥੀਂਦੇ, ਸ਼ੂਗਰ ਥੀਂਦੀ, ਫਲਾਂ ਥੀਂਦੇ, ਡੀਂਗ ਥੀਂਦੇ, ਪਤਾ ਨਹੀਂ ਕਿਆ ਕਿਆ ਬਿਮਾਰੀਆਂ ਥੀ ਵਜੋ। ਤਾਂ ਕੋਸ਼ਿਸ਼ ਕਰੋ ਕਿ ਇਨਸ਼ਾਅੱਲਾ ਇਹੀ ਪਾਸੇ ਆਓ, ਫਰੂਟਸ ਅਤੇ ਵੈਜੀਟੇਬਲ ਵਾਲੇ ਪਾਸੇ, ਪਿਓਰ ਵੈਜੀਟੇਰੀਅਨ ਬਣ ਵਜੋ। ਉਸਤਾਦ ਦਾ ਡੇਰਾ ਆਬਾਦ ਥਿਆ ਪਏ, ਮਾਸ਼ਾਅੱਲਾ ਮੈਨੂੰ ਆਬਾਦ ਰਹੇ, ਅਤੇ ਇਹ ਉਹਨਾਂ ਦਾ ਹੈ ਬਿਸਤਰਾ ਜਿਹਦੀ ਛਾਂ ਥੱਲੇ ਸਾ ਸੁੱਤੇ ਪਏ, ਬੜੇ ਮਜ਼ੇ ਚ ਆਉਂਦੇ ਪੈਂਗੋ ਦਾ, ਬਾਦਲ ਬਣੇ ਖੜੇ ਨਹੀਂ ਪਾਸੇ, ਦੇਖੋ ਕਲਾਊਡਸ, ਬਲੈਕ ਕਲਾਊਡਸ ਗਰਜਦੇ ਖੜਨ ਪਰ ਵਸਦੇ ਪੈਣ, ਅਲਹਮਦੁਲਿਲਾ ਬਾਰਸ਼ੀਲਾ ਮੌਸਮ ਹੈ। ਤਾਂ ਇਨਸ਼ਾਅੱਲਾ ਆਪਣੀ ਦੁਨੀਆ ਯਾਦ ਰੱਖੋ ਦੋਸਤੋ, ਕੋਸ਼ਿਸ਼ ਕਰੇ ਸੋ ਕਿ ਪਲਾਂਟਸ ਲੈ ਸੋ, ਅਸਾਂ ਵੈਜੀਟੇਬਲਸ ਲੈ ਸੋ, ਆਪਣੇ ਲੈ ਸੋ ਸਪਰੇਅ ਤੋਂ ਬਗੈਰ, ਅਸਾਂ ਫਰੂਟਸ ਖਾ ਸੋ ਸਪਰੇਅ ਤੋਂ ਬਗੈਰ, ਅਸਾਂ ਵੈਜੀਟੇਬਲਸ ਯੂਜ਼ ਕਰੇ ਸੋ, ਅਤੇ ਆਪਣੇ ਜਿਤਨਾ ਹੀ ਬੈਡਸ ਹਨ ਫਿਸ਼ ਫਾਰਮ ਦੇ, ਮੈਂ ਉਹ ਪਾਸੇ ਕਹਿੰਦਾ ਆਪਣੇ ਰਿਸ਼ਤੇਦਾਰਾਂ ਵਾਲੇ ਪਾਸੇ ਦਾ ਬੜਾ ਦਿਲ ਡਿਸਹਾਰਡ ਥੀਂਦਾ ਯਾਰ, ਕਿ ਕਿਤਨਾ ਮੁਰੱਬੇ ਦੇ ਮੁਰੱਬੇ ਉਹਨਾਂ ਦੇ ਫਿਸ਼ ਫਾਰਮ ਹਨ, ਲੇਕਿਨ ਉਹਨਾਂ ਦੇ ਬੈਡਸ ਬੇਰਾਮ ਪੈਣ। ਕੋਸ਼ਿਸ਼ ਕਰੋ ਬੈਡਸ ਕੋ ਆਪਣੇ ਜ਼ਮੀਨਾਂ ਕੋ ਆਬਾਦ ਕਰੋ, ਅਤੇ ਇਨਸ਼ਾਅੱਲਾ ਇਹ ਮੈਂ ਸਿਹਤਮੰਦ ਰਹੋ। ਪਾਕਿਸਤਾਨ ਜ਼ਿੰਦਾਬਾਦ।